ਕਿ ਇਹ ਜਗ੍ਹਾ ਜਿੱਥੇ ਅਸੀਂ ਅੱਜ ਆਏ, ਮੈਂ ਲਾਲੀਗੜ੍ਹ ਆਪਣਾ ਛੋਟਾ ਵੀਰ ਬਸ ਬਟਾਲੇ ਵਾਲਾ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੁਸੀਂ ਡਰਦੇ ਹੋ, ਜੋ ਵੀ ਉਹਨੇ ਇਤਿਹਾਸ ਦੇ ਵਿੱਚ ਲਿਖਿਆ ਵੀ ਕੀ ਕਿੱਦਾਂ ਕਿੱਦਾਂ ਲੋਕਾਂ ਨੂੰ ਮਾਰਦਾ ਰਿਹਾ, ਕੀ ਕੀ ਕਰਦਾ ਰਿਹਾ। ਆਹ ਇੱਕ ਮਸ਼ੀਨ ਹੈ ਜਿਹਦੇ ਵਿੱਚ ਹਿਟਲਰ 1, 2, 3 ਬੰਦੇ ਇਕੱਠੇ ਲਾ ਕੇ ਔਰ ਤਿੰਨਾਂ ਨੂੰ ਆਹ ਗੈਸ ਛੱਡ ਕੇ ਤਾਂ ਆਹ ਦਰਵਾਜ਼ਾ ਬੰਦ ਕਰਕੇ ਲੋਹੇ ਦਾ, ਆਹ ਗੈਸ ਦਾ ਦੇਖ ਲਓ ਪ੍ਰਬੰਧ, ਤਾਂ ਇੱਦਾਂ ਸਜ਼ਾ ਦੇ ਕੇ ਮਾਰਦਾ ਹੁੰਦਾ ਸੀ। ਆ ਜਾਓ, ਤੁਹਾਨੂੰ ਅੱਗੇ ਦਰਸ਼ਨ ਕਰਾਉਂਦੇ ਹਾਂ ਗੋਰੇ ਇੱਥੋਂ ਦੇ ਆਸਟਰੀਅਨ। ਆਹ ਦੇਖੋ ਜੀ, ਸਾਰਾ ਹਿਟਲਰ ਦਾ ਬਣਾਇਆ ਇੱਕ ਸਿਸਟਮ ਹੈ, ਕਿਸ ਤਰ੍ਹਾਂ ਆਪਣੇ ਦੁਸ਼ਮਣਾਂ ਨੂੰ ਕਿੱਦਾਂ ਕਿੱਦਾਂ ਮਾਰਦਾ ਰਿਹਾ। ਆ ਜਾਓ, ਅੱਗੇ ਗੱਲਬਾਤ ਜਾਰੀ ਰੱਖਦੇ ਹਾਂ। ਮੈਮ, ਹਾਂਜੀ ਵੀਰ ਜੀ, ਫਿਰ ਇੱਕ ਵਾਰੀ ਤੁਹਾਨੂੰ ਦਰਸ਼ਨ ਕਰਾਉਣੇ, ਜਿੰਨੇ ਵੀ ਵੀਰ ਆ ਅੱਜ ਚੇਤੇ ਆਪਣੇ ਹਿਟਲਰ ਦੀ, ਤੁਹਾਨੂੰ ਇੱਕ ਚੀਜ਼ ਦਿਖਾਲਣ ਆਏ, ਜਿੱਦਾਂ ਉਹਨੇ ਆਪਣੇ ਦੁਨੀਆਂ ਦੇ ਰਾਜ ਕੀਤਾ, ਕਿੱਦਾਂ ਬੰਦਿਆਂ ਨੂੰ ਕੋਹ ਖੋ ਕੇ ਮਾਰਦਾ ਰਿਹਾ। ਅਤੇ ਜਿੰਨਾ ਵੀਰ ਸਾਹਿਬ ਬਟਾਲੇ ਤੋਂ ਆਏ ਅੱਜ ਇਕੱਠੇ ਹੋਏ ਸੀਗੇ, ਅੱਜ ਇੱਕ ਮੌਕਾ ਬਣਿਆ ਕਿ ਤੁਹਾਨੂੰ ਉਹ ਚੀਜ਼ ਦਿਖਾਲਦੇ ਹਾਂ। ਕਹਿ ਤਾਂ ਦਈਦਾ ਉਹਨਾਂ ਨੂੰ ਕੀ ਜ਼ੁਲਮ ਕੀ ਹੁੰਦਾ। ਆਹ ਵੀਰ ਦੀ ਜਿਹੜੀਆਂ ਆਹ ਚੀਜ਼ਾਂ ਨੇ, ਇਹ ਰਸੋਈ ਘਰ ਨਹੀਂ ਹੈ। ਇਸ ਹਾਲ ਦੇ ਵਿੱਚ 200-250 ਬੰਦਾ ਇਕੱਠਾ ਕਰਕੇ ਹਿਟਲਰ ਆ ਗੈਸਾਂ ਛੱਡ ਕੇ ਮਾਰਦਾ ਰਿਹਾ। ਔਰ ਸੋਚ ਕੇ ਵੇਖੋ ਉਹ ਕਿੰਨੇ ਬੇਅਨਜਾਨ ਹੋਣਗੇ, ਕਿੱਦਾਂ ਉਹਨਾਂ ਨੂੰ ਘੰਟੇ ਘੰਟੇ ਦੀਆਂ ਗੈਸਾਂ ਛੱਡ ਕੇ। ਆ ਵੇਖੋ ਜੀ, ਪੁਰਾਣੇ ਜਿਹੜੇ ਜ਼ਮਾਨੇ ਦੇ ਕਿਸ ਤਰ੍ਹਾਂ ਦੇ ਬਣਾਏ ਹੋਏ ਜਿਹੜੇ ਸਿਸਟਮ ਆ, ਪੈਪਾਂ ਲੱਗੀਆਂ ਹੋਈਆਂ। ਚਲੇ, ਇਹ ਨਹੀਂ ਕਿ ਇਹ ਗੱਲਾਂ ਮੈਂ ਖੁਦ ਕਹਿ ਰਿਹਾ ਬਾਈ ਜੀ, ਇਤਿਹਾਸ ਪੜ੍ਹਨਾ ਤੇ ਆਹ ਉਹਨਾਂ ਨੇ ਪੋਸਟਰ ਲਾਏ ਹੋਏ ਆ 1922-1943 ਦੇ ਵਿੱਚ। ਇਹ ਜਿਹੜੀ ਆ ਇੱਕ ਭਿਆਨਕ ਮੰਜ਼ਰ ਜਿਹੜਾ ਕਹਿੰਦੇ ਹੁੰਦੇ ਕਿ ਕੰਧਾਂ ਵੀ ਅੱਜ ਰੂਹਾਂ ਵੀ ਇੱਥੇ ਭੜਕਦੀਆਂ ਹੋਣਗੀਆਂ। ਵੀਡੀਓ ਤਾਂ ਅਸੀਂ ਬਣਾ ਰਹੇ ਹਾਂ ਵੀਰ, ਇੱਕ ਸੇਵਾ ਸਮਝ ਕੇ ਕਹਿੰਦੇ ਹੁੰਦੇ ਆ। ਇਤਿਹਾਸ ਸਾਰਾ ਕੰਧਾਂ 'ਤੇ ਚਿਪਕਿਆ ਹੋਇਆ। ਆਹ ਵੇਖੋ ਕਿ ਕਿਸ ਤਰ੍ਹਾਂ ਉਹ ਜ਼ਾਲਮ ਰਾਜਾ ਹੋਇਆ ਵਾ ਹਿਟਲਰ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਿਹੜਾ ਹਿਟਲਰ ਆ ਉਹ ਆਸਟਰੀਆ ਦਾ ਜੰਮਪਲ ਸੀਗਾ, ਔਰ ਉਹਨੇ ਉਹਦੇ ਪਿਤਾ ਦੀ ਜਿਹੜੀ ਆ ਪਿਓ ਦੀ ਜਿਹੜੀ ਆ ਜਰਮਨੀ ਦੇ ਵਿੱਚ ਨੌਕਰੀ ਲੱਗ ਗਈ ਔਰ ਇੱਥੋਂ ਚਲਾ ਗਿਆ। ਆਹ ਜੇਲ੍ਹ ਆ ਵੀਰ ਜੀ, ਕਹਿੰਦੇ ਨੇ ਜਿੱਦਾਂ ਆਹ ਤੁਹਾਨੂੰ ਦਰਸ਼ਨ ਕਰਾਉਣੇ ਆ ਕਰੀ। ਫਿਰ ਇਹਦੇ ਵਿੱਚ 3-3 ਬੰਦੇ ਲਾ ਕੇ ਸਾੜਦਾ ਰਿਹਾ ਜੀ। ਜੀ ਤੁਸੀਂ ਦੇਖੋ ਅੱਜ ਗੋਰੇ ਵੀ ਆਪਣੇ ਰਾਜ ਦੇ ਤੰਗ ਆਏ ਕਿੱਦਾਂ, ਉਹਦੇ ਬਾਰੇ ਅੱਜ ਹਿਸਟਰੀ ਦੀਆਂ ਕਿਤਾਬਾਂ ਲੈ ਕੇ ਦੇਖ ਰਹੇ ਕੀ ਇੱਥੇ ਹੁੰਦਾ ਰਿਹਾ। ਔਰ ਆਓ ਬਾਈ ਜੀ, ਅਸੀਂ ਜੇਲ੍ਹ ਤੋਂ ਬਾਹਰ ਆਉਂਦੇ ਹਾਂ, ਤੁਹਾਨੂੰ ਹੋਰ ਵੀ ਦਰਸ਼ਨ ਕਰਾਉਣੇ, ਕਿਉਂਕਿ ਸਾਡੇ ਨਾਲ ਅੱਜ ਵੀਰ ਕਮਲਜੀਤ ਸਿੰਘ ਬਟਾਲੇ ਤੋਂ ਆਇਆ ਵਾ। ਇਤਿਹਾਸ ਗਵਾਹ ਵਾ ਇਹ ਨਹੀਂ ਕਿ ਵੀਰ ਜੀ 756 ਰਿਪਬਲਿਕ ਕੁਛ ਨਾ ਕੁਛ ਕੁਛ ਸਾਰਾ ਉੱਥੇ ਇਹ ਦੇਖੋ ਜਿਹੜੀਆਂ ਬਹੁਤ ਬੋਲਦੀਆਂ ਵਾ ਕਿ ਕੀ ਇੱਥੇ ਹੁੰਦਾ। ਦੇ ਫੁੱਲ ਵੀ ਘਟਾਉਂਦੇ ਗੋਰਿਆਂ ਦੇ, ਔਰ ਸੋਚ ਕੇ ਵੇਖੋ ਕਿੰਨਾ ਭਿਆਨਕ ਮੰਜ਼ਰ ਹੋਏਗਾ ਉਸ ਟਾਈਮ ਦਾ, ਅੱਜ ਤੋਂ ਕੋਈ 50-60 ਸਾਲ ਪਹਿਲਾਂ ਜਦੋਂ ਹਿਟਲਰ ਜਿੰਦਾ ਸੀਗਾ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਤੁਰਕੀ ਦੀ, ਹਰ ਕੰਟਰੀ ਦਾ ਕੁਛ ਨਾ ਕੁਛ ਇਤਿਹਾਸ ਜ਼ਰੂਰ ਚਿਪਕਿਆ, ਇੱਥੇ ਕੁਛ ਨਾ ਕੁਛ ਜ਼ਰੂਰ ਲਿਖਿਆ। ਖੋਜ ਕਰ ਸਕਦੇ ਕਿਉਂਕਿ ਇਹੋ ਜਿਹੀ ਵੀਡੀਓ ਕਦੇ ਵੀ ਤੁਹਾਨੂੰ ਨਿਕਾਲ ਨਹੀਂ ਸਕਣੀ। ਅੱਜ ਇੱਕ ਮੌਕਾ ਬਣਿਆ ਅਤੇ ਅਸੀਂ ਪੰਜਾਬੀ ਬਟਾਲੇ ਵਾਲੇ ਸਭ ਇਕੱਠੇ ਹੋ ਗਏ, ਅੱਜ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਲਓ ਜੀ, ਕਰੋ ਦਰਸ਼ਨ ਉਹਨਾਂ ਰਾਜਿਆਂ ਦੇ। ਇਹਨਾਂ ਝੰਡਿਆਂ ਤੋਂ ਪਤਾ ਲੱਗਦਾ ਵੀ ਕਿਹੜੇ ਕਿਹੜੇ ਦੇਸ਼ਾਂ ਦੇ ਝੰਡੇ ਲੱਗੇ ਆ, ਫਰਾਂਸ, ਅਮੈਰੀਕਾ, ਬੋਲੀਵੀਆ, ਜਰਮਨੀ, ਬੈਲਜੀਅਮ। ਇਹਨਾਂ ਦੇਸ਼ਾਂ ਵਿੱਚ ਧਾਂਕ ਧਮਾਈ ਸੀਗੀ ਇਸ ਰਾਜ ਨੇ। ਲਓ ਜੀ ਦੇਖੋ, ਇੱਥੇ ਬੈਠਦਾ ਹੁੰਦਾ ਹਿਟਲਰ,
ਔਰ ਜੋ ਵੀ ਫਰਮਾਨ ਕਰਦਾ ਸੀਗਾ ਇੱਥੋਂ ਸਾਰਾ ਇੱਕ ਸਿਸਟਮ ਚੱਲਦਾ ਹੁੰਦਾ ਸੀਗਾ। 1945 ਦੇ ਵਿੱਚ ਦੀ ਗੱਲ ਆ ਜੀ, ਜੋ ਇੱਕ ਇਤਿਹਾਸ ਗਵਾਹ ਵਾ ਕਿ ਆ ਜਾਓ ਅੱਜ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਬਾਈ ਜੀ ਕਿਸ ਤਰ੍ਹਾਂ ਇੱਕ ਆਪਣੀ ਕਰੂਰਤਾ ਦਿਖਾ ਲਈ ਉਸਨੇ, ਇੱਦਾਂ ਬੰਦੀ ਬਣਾ ਬਣਾ ਕੇ ਹੋਰਨੀਆਂ ਕੰਟਰੀਆਂ ਤੋਂ ਕਿੱਦਾਂ ਉਹਨਾਂ ਨੂੰ ਪੱਥਰ ਚਕਾ ਚਕਾ ਮਾਰਦਾ ਰਿਹਾ, ਕਿੱਦਾਂ ਦੀਆਂ ਭੈੜੀਆਂ ਸਜ਼ਾ ਸੀ। ਮੂੰਹ ਬੋਲ ਦੀਆਂ ਤਸਵੀਰਾਂ ਤੁਹਾਡੇ ਕੋਲ, ਸਾਡੇ ਕੋਲ ਲਾ ਉਹ ਖੜਾ ਜੇ ਹਿਟਲਰ ਇੱਦਾਂ ਹੁੰਦਾ ਕਰਦਾ ਸੀਗਾ ਪਹਿਲਾਂ ਜ਼ਮਾਨਿਆਂ ਦੇ ਵਿੱਚ। ਇਹ ਸੜਕ ਵੀ ਇਹਨੇ ਆਪ ਹੀ ਤਿਆਰ ਕਰਾਈ ਹੈ ਨਾ। ਹਾਂਜੀ ਬਾਈ ਦੱਸਿਓ ਮਾੜਾ ਜਿਹਾ, ਕਿਉਂਕਿ ਇਹ ਵੀਡੀਓ ਤੁਹਾਡੀ ਬਿਲਕੁਲ ਔਨਲਾਈਨ ਜਾਣੀ ਬਾਅਦ ਵਿੱਚ। ਨਹੀਂ ਜਿੱਦਾਂ ਥੱਲਿਓਂ ਆ ਹੋਵੇ ਨਾ, ਬੰਦਿਆਂ ਨੂੰ ਕਹਿੰਦੇ ਪੱਥਰ ਲੈ ਕੇ ਚੜੋ, ਜਾਂ ਪੱਥਰ ਲੈ ਕੇ ਚੜਨ ਦੇ ਜਦੋਂ ਤਾਂ ਨੂੰ ਉੱਪਰ ਜਦੋਂ ਪਹੁੰਚਦੇ ਉੱਤੋਂ ਫਿਰ ਠੁੱਡ ਮਾਰ ਕੇ ਥੱਲੇ ਸੁੱਟ ਦਿੰਦਾ। ਵਾਹ ਜੀ ਵਾਹ, ਆ ਜੋ ਇਤਿਹਾਸ ਬੋਲਦਾ ਇਹਨਾਂ ਤਸਵੀਰਾਂ ਦੇ ਵਿੱਚ ਬੱਚਿਆਂ ਨੂੰ, ਹਰ ਇੱਕ ਨੂੰ ਹੁਣ ਪੱਥਰ ਇਹਦੇ ਸਿਰ 'ਤੇ ਮਾਰੇਗਾ ਸ਼ਾਇਦ। ਹਾਂਜੀ ਵੀਰ ਜੀ, ਜਿੱਦਾਂ ਵੀਰ ਜੀ ਨੇ ਦੱਸਿਆ ਕਿ ਅੱਜ ਮੂੰਹ ਬੋਲਦੀਆਂ ਤਸਵੀਰਾਂ ਦੇਖੋ, ਅੱਜ 1943-1944 ਇਹਨਾਂ ਵੀਰਾਂ ਨੂੰ ਵੀ ਇੱਥੇ ਦਫ਼ਨ ਕੀਤਾ ਗਿਆ। ਆ ਉਹ ਭਿਆਨਕ ਮੰਜ਼ਰ, ਇੱਕ ਉਹ ਜਗ੍ਹਾ ਜਿੱਥੇ ਇਹ ਰਾਜਾ ਬੈਠ ਕੇ ਇਹਦੇ ਹੁਕਮ ਦੇ ਆਰਡਰ 'ਤੇ ਹੀ ਇੱਥੇ ਕਤਲ ਹੋਇਆ ਕਰਦੇ ਸੀਗੇ। ਆ ਉਹਦਾ ਹਾਲ, ਆ ਸਭ ਜਨਤਾ ਜਿਹੜੀ ਬਹਿੰਦੀ ਆ ਉਹਦੇ ਆਰਡਰ 'ਤੇ ਕਿੱਦਾਂ ਕਿੱਦਾਂ ਮਾਰਿਆ ਜਾਂਦਾ ਸੀਗਾ। ਇਸ ਸਿਟੀ ਦਾ ਨਾਮ ਆ ਮੂਥ ਹਾਊਸ, ਕੋਈ ਵੀ ਇਤਿਹਾਸ ਦੇ ਵਿੱਚ ਖੋਲ ਸਕਦਾ। ਜੀਂਦੀਆਂ ਜਾਗਦੀਆਂ ਤਸਵੀਰਾਂ, ਕਹਿੰਦੇ ਵੀ ਹਿਟਲਰ ਤੋਂ ਦੁਨੀਆਂ ਡਰੀ ਆ। ਇੱਧਰ ਹਿਟਲਰ ਆ ਗਿਆ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ ਵੀਰ, ਇਤਿਹਾਸ ਵੀਰੋ ਜੀ, ਇਤਿਹਾਸ ਗਵਾਹ ਵਾ ਕਿ ਜਿਹਨੂੰ ਮੇਰੇ ਵੀਰ ਨੂੰ ਇੰਗਲਿਸ਼ ਆਉਂਦੀ ਆ, ਪੜ੍ਹ ਕੇ ਦੇਖ ਲਿਓ, 2-4 ਮਿੰਟ ਦੇ ਵਿੱਚ ਦੀ ਵੀਡੀਓ ਆ। ਔਰ ਇਹਦੇ ਕਿ ਜਿਸ ਤਰ੍ਹਾਂ ਇਹ ਜੋ ਟੱਬ ਬਣੇ ਹੋਏ ਆ ਇਹਨਾਂ ਵਿੱਚ ਠੰਡਾ ਪਾਣੀ ਰੱਖ ਕੇ 5-5 6-6 ਬੰਦਿਆਂ ਦੀਆਂ ਧੌਣਾਂ ਡਵਾਈਆਂ ਜਾਂਦੀਆਂ ਜਦ ਤੱਕ ਬੰਦਾ ਹਾਰ ਨਹੀਂ ਮੰਨਦਾ। ਔਰ ਆਹ ਟੱਬ ਠੰਡੇ ਪਾਣੀ ਦਾ, ਕਹਿੰਦੇ ਵੀ ਪੂਰੀ ਉਹਦੀ ਹਿੰਮਤ ਖਤਮ ਕਰਕੇ ਜਦ ਤੱਕ ਬੰਦਾ ਮਰ ਨਹੀਂ ਜਾਂਦਾ ਉਦੋਂ ਤੱਕ ਇੱਥੋਂ ਬਾਹਰ ਨਹੀਂ ਕੱਢਿਆ ਜਾਂਦਾ। ਇਹ ਹਿਟਲਰ ਦੇ ਬਣਾਏ ਉਹ ਟੱਬ ਆ ਜਿਹਦੇ ਵਿੱਚ ਉਹ ਕਰੂਰਤਾ ਦਿਖਾ ਕੇ ਸਜ਼ਾ ਨਾ ਦਿੰਦਾ ਹੁੰਦਾ ਸੀਗਾ। ਬਹੁਤ ਗਾਣੇ ਬੰਦਿਆਂ ਨੂੰ ਮਾਰ ਕੇ ਖੰਨਿਆ ਗਿਆ, ਅਗਲੇ ਬੰਦੇ ਜਿੱਥੇ ਹੋਰ ਬੁਰੇ ਤੋੜੇ ਜਾਣ ਡਿਆ।